अस्सलाम वालेकुम दोस्तों, क्या हाल है? ठीक हो? दुआए खैरियत से हो। तुसा साडा वेखदे पे यूट्यूब चैनल शफकत व्लॉग, ते मैं थोड़ा अपना शफकत। जो भाई साडे चैनल ते नवे आए, साडे चैनल लाइक करो, शेयर करो, कमेंट्स करो, सब्सक्राइब करो, ताकि हर आने वाली मालूमती वीडियो पोल्ट्री वीडियो थोड़े तक जल्द अज जल्द पहुँची रहे। तो शुरू करते हैं अज का अपना टॉपिक, फलाक दौरान मुस्तकिल आलूदा पानी चूजे को मुयसर होता है और वैक्सीन जी वैक्सीन और उदात अपना काम नहीं करती। पानी की लाइनें ब्लॉक होती हैं, लीक होती हैं, बरादा गीला होता है। जड़े शेड के अक्सर अक्सर सवाल होंगे अक्सर शेड के, और एक सवाल और शेड का तो भी है, लेकिन फिर उसकी नैक्सट वीडियो इंशाल्लाह बनावेंगे। यार 90% ना फार्म के उत्ते 90% फार्म के उत्ते जो फलाक दौरान मुस्तकिल आलू का पानी दिता पैंता है, तकरीबन 90% बल्कि 99% तुम कह सकते हो। यार फार्मर करोड़ों रुपए ला लेंदा, अरबा रुपए, कम अज इतने पैसे लाने के बावजूद भी फार्मर करोड़ों रुपए लाने के बावजूद भी फार्मर एक छोटा जिहा काम नहीं करता पानी का। ना किसी फार्म से मैं यकीन कर 100% 90% मेरा दावा है कि ना किसी फार्म से पीएच मीटर मौजूद हो सी, ना किसी पानी चूजे का चेक कराया सी। कोई 10 साल हो गए सन, कोई 2 साल, कोई 4 साल हो गए सन, पैकेट चेक कराया सी, बड़ी मुद्दत हो गई, पुछो तो कोई पानी का पता नहीं पीएच की है जी। जो तो पानी का पीएच भी नहीं चेक करा सकते बैटरी से, उस पीएच नू कंट्रोल करने वास्ते अजकल जदीद दौर है एरोप्लांट। एरोप्लांट तुम ला सकते हो, एरोप्लांट ऐसी चीज़ है कि तुम छप्पड़ के पानी तो जनाब नैसले का पानी लै सकते हो पीएच कर साफ करके। जदीद टेक्नोलॉजी आ गई है, पोल्ट्री में यूज़ कर सकते हो। थोड़े को जिते पानी सेम का पानी है, छप्पड़ का पानी है, गंदे पानी है, तले पानी कड़वे मिठे नहीं है, ये सरगोदा खुशाब एरिया कैदाबाद एरिया, उस अलावा जनाब सरगोदा एरिया हो गया, सिल्ला वाली, शहीनाबाद, बलवाल, सालम, काफ़ी सारे एरिया जा जड़े मैं जानना, जंग साइड हो गई, काफ़ी एरिए तेरे नाम ही नहीं लै सकते, ना लेना लेना वीडियो बहुत ज़्यादा लंबी हो गई, फिर लोग ना यार गिला करते हैं कि यार वीडियो छोटी छोटी बनाई करो। ये पी एच के बहुत ज़्यादा मसायल हैं, फार्मर पी एच तवज्जो नहीं दिता। मैं यकीन कर ऐसे ऐसे फार्मर को जानना जो लख रुपए डबो रहे हैं, फार्मर को फलाक लग गया ठीक है, नहीं तो पाल नहीं पलिया ठीक है, बार पानी नहीं तब्दील करना, एरोप्लांट नहीं लवाना। तुम अगर एरोप्लांट नहीं लवा सकते, थोड़े को पानी कड़वा है, मैं तो देसी टोटका दसदा यार इस यूज़ कर लो, हो सकता है जो रिजल्ट 99% रिजल्ट बेहतर लग जाए। जितने थोड़े को पानी कड़वा है, तुम उस जगह बोर करवाओ, थोड़ा पानी अगर 50-60 फुट तक कड़वा, तुम पानी 150 फुट तक बोर करवाओ, 200 फुट बोर करवा लो, और ये चीज़ बाद इलाके अवेलेबल भी नहीं होनी है, बाहर मंगवानी पी फार्मर भी आता ठीक है यार चलता पैसेंट, 200 फुट पानी थले बोर करवा लो, थले पानी का पीए मिजाइल मोटर लानी है, उस वास्ते दूसरी लाल पंप जो कोई नहीं लानी, मिजाइल मोटर सट लो, 150 फुट तो सट लो, अगर तुम पानी चेक करा करो थोड़ा पीए ठीक है, ठीक है अगर गलत है तो मैं 200 फुट कर लो, 300 फुट कर लो, इतनी जमीन थले पानी है यार थोड़े को, जितना पानी गहराई से लस उतना हो सकता थोड़ा बेहतर आ जाए। अगर वो फिर भी थोड़ा उसमें बेहतर नहीं होता देसी टोटके नाल, तो लाजमी नहीं कि उस लाजमी यूज करो, उस बाद एरोप्लांट डवा लो। पानी का सब तो ज़्यादा फार्म उत्ते मसला है, और उस तो बाद अक्सर फार्म की शिकायत आती रहती, अक्सर बंद की शिकायत आती है वैक्सीन तो उदात साड़ी जी कम नहीं करती, वैक्सीन और उदात जी साड़ी कम नहीं करती, एंटीबायोटिक्स जी भी साड़ी कम नहीं कर रही, साडा पानी ठीक है, साडा चूजा ही ठीक है, सारिया चीज़ा ठीक है, लेकिन छोटी जी गलती होती फार्मर कर रहा होंगे, लेकिन वो बस वो बर्दाश्त कर रहा होंगे, खर्चा नहीं करना, बस थोड़ा जहा खर्चा कर लो फार्म के उ कुछ भी नहीं आता, छोटी जी गलतियां कर रहा हूँ, छोटी छोटी गलत जी, तो जनाब पानी का रिजल्ट थोड़ी दवाई का रिजल्ट नहीं मिल रहा, वैक्सीन का नहीं मिल रहा, कुछ भी नहीं लग रहा, तुम जनाब फिर खराब हो रहे हो, अपना माल भी खराब कर, अगले लेबर भी जलील हो रही है, सारा कुछ हो रहा है। सब तो ज़्यादा जी पहली गलती होनी है, पहली गलती फार्म देते पानी दाइन जी ना पानी की लाइन, उन्हें बायोफिल्म खत्म नहीं होता किसी का भी, बायोफिल खत्म करने का तरीका कार होना चाहिए। हम बायोफिल अक्सर बंद मेरे को पूछे बायोफिल कि जिन्होंने कार्बन आख सकते हो, इकाई आख सकते हो, कुछ भी आ सकते हो, ये लैना थोड़ी जमदी रही है, जो एंटीबायोटिक चलती है, दवाई चलती है, विटामिन चलते हैं, सारिया चीज़ों में चलदियाँ, पूरा फलाक चलदियाँ रहा, उस
ਇਹ ਜਿਹੜੀ ਹੈ ਨਾ ਬਾਇਓਫਿਲ ਇਹ ਖਤਮ ਕੋ ਨਹੀਂ ਹੁੰਦੀ। ਫਲਾਸ ਤੋਂ ਬਾਅਦ ਅਕਸਰ ਸੁਪਰਵਾਈਜ਼ਰ ਕੀ ਕਰਦੇ ਨੇ ਵਾਸ਼ਿੰਗ ਅਤੇ ਵਾਸ਼ਿੰਗ ਵਾਲੀਆਂ ਕੰਪਨੀਆਂ ਕਰਦੀਆਂ ਦੋ ਥੋੜ੍ਹੀ ਹਾਈਡਰੋਜਨ ਪਾ ਲਈ ਬਸ ਠੀਕ ਹੋਰ ਆਪਾਂ ਕਰਕੇ ਪਾਣੀ 1000 ਲੀਟਰ ਭਰ ਦੇ ਵਿੱਚ 2 ਲੀਟਰ ਹਾਈਡਰੋਜਨ ਪਾ ਦੇ 3 ਲੀਟਰ ਚਲੋ ਜੀ ਸਾਡੀ ਬਾਇਓਫਿਲ ਖਤਮ ਹੋ ਗਈ। ਨਹੀਂ ਯਾਰ ਬਾਇਓਫਿਲ ਇਸ ਤਰ੍ਹਾਂ ਨਹੀਂ ਖਤਮ ਹੁੰਦੀ। ਬਾਇਓਫਿਲ ਨੂੰ ਖਤਮ ਕਰਨ ਤਰੀਕਾ ਕਰ ਲਓ, ਉਹਨੂੰ ਮੁਕੰਮਲ ਤਰੀਕੇ ਨਾਲ ਬਾਇਓਫਿਲ ਨੂੰ ਖਤਮ ਕਰੋ। ਤੁਸੀਂ ਹਾਈਡਰੋਜਨ ਪਾਓ ਕਮ ਅਜ਼ ਕਮ, ਤੁਸੀਂ ਪਹਿਲਾ ਤਰੀਕਾਕਾਰ ਇਹੀ ਹੈ ਕਿ ਤੁਸੀਂ ਹਾਈਡਰੋਜਨ ਪਾ ਲਓ ਉਹਦੇ ਵਿੱਚ। ਟੈਂਕੀ ਦਾ ਤਰੀਕਾਕਾਰ ਮੈਂ ਤੁਹਾਨੂੰ ਦੱਸ ਦੇਣਾ, ਟੈਂਕੀ ਦਾ ਵਾਲ ਬੰਦ ਕਰੋ, ਲਾਈਨਾਂ ਤਲੇ ਰਹਿਣ ਦੇ ਹਾਈਡਰੋਜਨ ਨਾਲ ਤੁਸੀਂ ਪਹਿਲੇ ਹਾਈਡਰੋਜਨ ਟੈਂਕੀ 'ਚ ਪਾਓ ਪਾਣੀ, ਤੁਹਾਡਾ ਟੈਂਕੀ ਕੁਛ ਵੀ ਨਾ ਹੋਵੇ, ਹਾਈਡਰੋਜਨ ਪਾਓ 5 ਲੀਟਰ 5 ਲੀਟਰ ਦੇ ਬਾਅਦ ਉਹਦੇ 50 ਲੀਟਰ ਪਾਣੀ ਭਰ ਲਓ। 50 ਲੀਟਰ ਪਾਣੀ ਭਰ ਕੇ ਪਹਿਲੇ ਦਿਨ ਹੀ ਤੁਹਾਡਾ ਚੂਲਾ ਉੱਠ ਜਾਵੇ। ਹਾਈਡਰੋਜਨ ਜਿਹੜੀ ਤੁਸੀਂ ਲਾਈਨਾਂ ਦੇ ਵਿੱਚ ਨਾ ਵੀ ਤੁਸੀਂ ਲਾਈਨਾਂ ਦੇ ਵਾਲ ਖੋਲ੍ਹ ਦਿਓ, ਡਾਇਰੈਕਟ ਕਰ ਦਿਓ ਐਂਡ 'ਤੇ ਵਾਲਾਂ ਦੇ ਸਿਰਿਆਂ 'ਤੇ ਜਾਓ, ਉੱਥੇ ਜਾ ਕੇ ਥੋੜ੍ਹਾ ਥੋੜ੍ਹਾ ਪਾਣੀ ਕੱਢ ਦੇਣਾ, ਜਿਹੜੇ ਹਾਈਡਰੋਜਨ ਵਾਲਾ ਪਾਣੀ ਜ਼ਮੀਨ 'ਤੇ ਗਿਰ ਸੀ ਬੁਲਬਲੇ ਜਿਹਾ ਉੱਠ ਸਨ, ਉੱਥੇ ਜਨਾਬ ਵਾਲ ਤੁਸੀਂ ਬੰਦ ਕਰ ਦਿਓ, ਉਹਨਾਂ ਨੂੰ ਖਲੋਣ ਦਿਓ ਕਮ ਅਜ਼ ਕਮ 8 ਤੋਂ 9 ਘੰਟੇ। ਉਸ ਤੋਂ ਬਾਅਦ ਤੁਸੀਂ ਉਹਨੂੰ ਵਾਸ਼, ਫਿਰ ਉਸ ਤੋਂ ਬਾਅਦ ਉਹਨੂੰ ਅਗਲੇ ਦਿਨ ਫਿਰ ਸੁਬਹਾ ਸੁਬਹਾ ਜਨਾਬ ਉਹਨੂੰ ਫਿਰ ਵਾਸ਼ ਕਰੋ ਪ੍ਰੈਸ਼ਰ ਨਾਲ, ਤਾਂ ਕਿ ਕਾਈ ਸ਼ਾਈ ਜੋ ਕੁਛ ਥੋੜ੍ਹੀ ਖਤਮ ਹੋ ਜਾਵੇ, ਕਾਈ ਥੋੜ੍ਹੀ ਖਤਮ ਹੋ ਜਾ ਸੀ। ਉਸ ਤੋਂ ਬਾਅਦ ਤੁਸੀਂ ਜਨਾਬ ਦੇ ਕੋਈ ਵੀ ਡਿਸਇਨਫੈਕਸ਼ਨ ਤੁਸੀਂ ਲੈ ਕੇ ਉਹਦੇ ਬਾਅਦ ਉਹਦੇ ਵਿੱਚ ਬਲੀਚ ਵੀ ਪਾ ਸਕਦੇ ਹਾਈਡਰੋਜਨ ਪਾ ਲਓ। ਬਾਅਦ ਕਰ ਤੇਜ਼ਾਬ ਪੈਂਦੇ ਨੇ, ਤੇਜ਼ਾਬ 302 ਹੋਏ ਨੇ, 3-4 ਜਗ੍ਹਾ 'ਤੇ ਮੈਂ ਸੁਣਿਆ ਤੇਜ਼ਾਬ ਪਾਇਆ, ਤੇਜ਼ਾਬ ਥੋੜ੍ਹੀਆਂ ਵਾਟਰ ਲਾਈਨਾਂ ਦੀ ਖਤਮ ਕਰਦੇ ਸੀ, ਤੇਜ਼ਾਬ ਨਾ ਯੂਜ਼ ਕਰਿਆ। ਇਹਨਾਂ ਜਨਾਬ ਤੁਸੀਂ ਖਤਮ ਕਰਨ ਵਾਸਤੇ ਤੁਸੀਂ ਕੋਈ ਵੀ ਇਸ ਤੋਂ ਬਾਅਦ ਤੁਸੀਂ ਇੱਕ ਦਫ਼ਾ ਪਾ ਲਓ ਬਲੀਚ ਪਾ ਲਓ, ਹਾਈਡਰੋਜਨ ਪਾ ਲਓ। ਉਸ ਤੋਂ ਬਾਅਦ ਤੁਸੀਂ ਕੋਈ ਵੀ ਡਿਸਇਨਫੈਕਸ਼ਨ ਤੁਹਾਡੇ ਕੋਲ ਜੋ ਵੀ ਅੱਛਾ ਸਾਰਾ ਹੈ, ਠੀਕ ਹੈ, ਜੋ ਵੀ ਅੱਛਾ ਜਿਹਾ ਤੁਹਾਡੇ ਕੋਲ ਡਿਸਇਨਫੈਕਸ਼ਨ, ਮੈਂ ਤੁਹਾਨੂੰ ਰਿਕੁਆਇਰਮੈਂਟ ਨਹੀਂ ਕਰਦਾ ਕਿਸੇ ਕੰਪਨੀ ਦਾ, ਤੁਸੀਂ ਕਿਸੇ ਕੰਪਨੀ ਦਾ ਵੀ ਅੱਛਾ ਜਿਹਾ ਡਿਸਇਨਫੈਕਸ਼ਨ ਲੈ ਲਓ, ਜਿਹਨੂੰ ਤੁਸੀਂ ਬਾਇਓਫਿਲ ਜਨਾਬ ਖਤਮ ਕਰਨ ਵਾਸਤੇ ਉਹ ਲਾਈਨਾਂ 'ਚ ਪਾ ਲਓ। ਉਹਦੀ ਮਿਕਦਾਰ ਉੱਤੇ ਲਿਖੀ ਹੋਈ ਸੀ 1000 ਲੀਟਰ ਕਿਤਨਾ ਪਾਣਾ, ਜਾਂ 50 ਲੀਟਰ 100 ਲੀਟਰ, ਉਹ ਵੀ ਤੁਸੀਂ ਪਾ ਕੇ ਲੈਣਾ, ਤੁਸੀਂ ਵਾਸ਼ ਕਰ ਲਓ, ਲੈਣਾ ਥੋੜ੍ਹੀ ਸਿਰਫ ਵਾਸ਼ਿੰਗ ਬਾਇਓਫਿਲ ਥੋੜ੍ਹੀ ਖਤਮ ਹੋ ਗਈ ਲੈਣਾ। ਇਸ ਬਾਅਦ ਤੁਹਾਡੀ ਵੈਕਸੀਨ ਉਦਾਸ ਕੰਮ ਨਹੀਂ ਕਰਦੀ ਬਾਇਓਫਿਲ ਦੀ ਵਜ੍ਹਾ ਤੋਂ ਹੀ, ਬਾਇਓਫਿਲ ਜਿਹੜਾ ਹੁੰਦਾ ਉਹਦੀ ਵਜ੍ਹਾ ਤੁਹਾਡੀ ਵੈਕਸੀਨ ਵੀ ਕੰਮ ਨਹੀਂ ਕਰਦੀ ਕੁਝ ਦਿਨ, ਅਤੇ ਤੁਹਾਡਾ ਇਹ ਵੀ ਨਹੀਂ ਕੰਮ ਕਰਦਾ ਵੈਕਸੀਨ ਵੀ, ਅਤੇ ਦਵਾਈ ਵੀ ਤੁਹਾਡੀ ਕੰਮ ਨਹੀਂ ਕਰਦੀ। ਔਰ ਬਾਇਓਫਿਲ ਖਤਮ ਨਾ ਹੋਣ ਦੀ ਵਜ੍ਹਾ ਬੈਕਟੀਰੀਆ ਜਿਹੜੇ ਹੁੰਦੇ ਨੇ, ਐਂਟੀਬਾਇਓਟਿਕ ਜਿਹੜੀ ਮੁਰੰਮਤ ਕਰਨ ਵਾਲੇ ਬੈਕਟੀਰੀਆ ਹੁੰਦੇ ਨੇ ਉਹ ਵੀ ਖਤਮ ਹੋ ਜਾਂਦੇ, ਮੁਰੰਮਤ ਪੈਦਾ ਕਰਨ ਵਾਲੇ ਖਤਮ ਹੋ ਜਾਂਦੇ ਨੇ। ਜਿਹੜੇ ਤੁਸੀਂ ਐਂਟੀਬਾਇਓਟਿਕ ਲਾਉਣੀਏ, ਐਂਟੀਬਾਇਟਿਕ ਜਿਹੜੇ ਤੁਸੀਂ ਲਾਉਣੀ ਹੈ, ਜਿਹੜੀ ਉਹ ਐਂਟੀਬਾਇਟਿਕ ਤੁਹਾਡੇ ਚੂਹੇ ਨਾਲ ਪਹਿਲੇ ਬਾਅਦ ਲੜੇਗੀ, ਪਹਿਲੇ ਜਾ ਕੇ ਉਹਨਾਂ ਜਿਹੜੀ ਬਾਇਓਫਿਲ ਉਸ ਨਾਲ ਲੜੇਗੀ, ਉਹ ਤੁਹਾਡੀ ਜਰਸੀ ਮਨ ਉੱਥੇ ਹੀ ਖਤਮ ਹੋ ਜਾਵੇ, ਉਹਦਾ ਰਿਜ਼ਲਟ 0, ਐਂਟੀਬਾਇਟਿਕ ਔਰ ਵੈਕਸੀਨ ਦਾ ਰਿਜ਼ਲਟ ਤੁਹਾਡਾ 0। ਪਾਣੀ ਦੀਆਂ ਲੈਣਾ ਇਸ ਤੋਂ ਬਾਅਦ ਤੁਹਾਡੀਆਂ ਵਾਰ ਵਾਰ ਬਲਾਕ ਹੋਣੀਆਂ ਰਾਸ਼ਨ, ਵਾਰ ਵਾਰ ਬਲਾਕ ਹੋਣੀਆਂ ਰਾਸ਼ਨ ਪਾਣੀ ਦੀਆਂ ਲੈਣਾ, ਔਰ ਉਸ ਤੋਂ ਬਾਅਦ ਤੁਹਾਡੀਆਂ ਲੈਣਾ ਲੀਕ ਹੋਸ਼ਨ, ਉਸ ਤੋਂ ਬਾਅਦ ਤੁਹਾਡਾ ਬਰਾਦਾ ਗਿੱਲਾ ਹੁੰਦਾ ਰਾਸ਼ੀ, ਜਿਸ ਟਾਈਮ ਤੁਹਾਡਾ ਬਰਾਦਾ ਗਿੱਲਾ ਹੋਣਾ, ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮੌਸਮ ਚੱਲ ਰਿਹਾ, ਟੈਂਪਰੇਚਰ ਸ਼ੈਡ ਦਾ ਤੁਹਾਡਾ ਐਟੋਮੈਟਿਕ ਅਪ ਰਹਿਣਾ। ਤੁਸੀਂ ਆਖਣਾ ਸਾਡੀ ਨਮੀ ਥੱਲੇ ਨਹੀਂ ਆ ਰਹੀ, ਸਾਡੀ ਅੰਦਰ ਗੈਸ ਬਣ ਰਹੀ ਹੈ, ਸ਼ੈਡ ਹੈ, ਸਭ ਕੁਛ ਬਣ ਰਿਹਾ ਹੈ, ਔਰ ਸਿਰਫ ਕਿਹ ਚੀਜ਼ ਹੈ ਕਿ ਪਾਣੀ ਦੀਆਂ ਲਾਈਨਾਂ ਨੂੰ ਬਾਇਓਫਿਲ ਖਤਮ ਨਾ ਕਰਨ ਦੀ ਵਜ੍ਹਾ ਤੋਂ। ਬਾਇਓਫਿਲ ਖਤਮ ਕਰੋ, ਲਾਈਨਾਂ ਤੁਹਾਡਾ ਬਰਾਦਾ ਖੁਸ਼ਕ ਰਿਹਾ ਸੀ, ਲੀਕੇਜ ਨਾ ਹੋ ਸੀ, ਕੁਛ ਵੀ ਨਾ ਹੋ ਸੀ, ਮੁਜ਼ੰਮਤ ਪੈਦਾ ਨਾ ਕਰ ਸਕਣ ਕਿਸੇ ਕਿਸੇ, ਜਦੋਂ ਤੁਹਾਡੇ ਸ਼ੈਡ ਦੇ ਵਿੱਚ ਅੰਦਰ ਜਨਾਬ ਲਈ ਸਾਰਾ ਬਰਾਦਾ ਗਿੱਲਾ ਹੋਣਾ, ਗੈਸ ਉੱਠਣੀ ਹੈ, ਬਸ ਬਣਨੀ ਹੈ, ਲੰਮੀ ਹੋਣੀ, ਥੋੜ੍ਹਾ ਜਨਾਬ ਕੀ ਕੰਮ ਹੋਣਾ, ਫਿਰ ਤੁਸੀਂ ਤੁਹਾਡੇ ਆਕਸੀਜਨ ਦਾ ਕੰਮ ਹੋ ਬਣੀ ਹੈ, ਅਤੇ ਫਿਰ ਤੁਸੀਂ ਜਨਾਬ ਖੜਨਾ, ਢੋਲ ਵਜਾਓ ਬਾਹਰ 'ਤੇ। ਇਹਨਾਂ ਛੋਟੀ ਛੋਟੀ ਚੀਜ਼ਾਂ 'ਤੇ ਯਾਰ ਕਵਰਿੰਗ ਕੀਤੀ ਕਰੋ, ਛੋਟੀ ਛੋਟੀ ਚੀਜ਼ਾਂ 'ਤੇ ਬਾਇਓਫਿਲ ਲਾਜ਼ਮੀ ਖਤਮ ਕੀਤੀ ਕਰੋ। ਪਾਣੀ ਦੀਆਂ ਲਾਈਨਾਂ ਦੀ ਸਫਾਈ ਦੇ ਤਰੀਕੇਕਾਰ ਵੀ ਮੈਂ ਤੁਹਾਨੂੰ ਦੱਸਿਆ ਕਿ ਫਿਰ ਮਜ਼ੀਦ ਤੁਹਾਨੂੰ ਦੱਸ ਦੇਣਾ। ਬਾਇਓਫਿਲ ਤੁਸੀਂ ਕੋਈ ਵੀ ਕਿਸੇ ਕੰਪਨੀ ਦੇ ਜਾਂ ਬਿਹਤਰੀਨ ਡਿਸਇਨਫੈਕਸ਼ਨ ਉਹ ਲੈਣਾ ਜਿਹੜਾ ਤੁਸੀਂ ਕੁਝ ਦਿਨ ਪਿਲਾ ਵੀ ਸਕਦੇ ਹੋ, ਜਿਸ ਤਰ੍ਹਾਂ ਤੁਹਾਡੇ ਕੋਲ ਜਨਾਬ ਲਈ ਵਿਰਾਕਸ DDA ਹੋਰ ਮੁਖਤਲਿਫ ਕਿਸਮ ਦੇ ਨੇ, ਐਸੇ ਸਪਰੇਅ ਜਿਹੜੇ ਤੁਸੀਂ ਉਹਦੇ ਉੱਤੇ ਹੀ ਕਰ ਸਕਦੇ, ਉਹਨੂੰ ਪਿਲਾ ਵੀ ਸਕਦੇ ਹੋ ਜਰਾਸੀਮ ਖਤਮ ਕਰਨ ਵਾਸਤੇ, ਉਹ ਲਾਈਨਾਂ ਲਾਜ਼ਮੀ ਪਾਓ, ਲਾਜ਼ਮੀ ਪਾਓ। ਇਹਦੇ ਨਾਲ ਤੁਹਾਡਾ ਜਿਸ ਟਾਈਮ ਤੁਸੀਂ ਪਾਸ ਹੋ, ਉਸ ਬਾਅਦ ਤੁਸੀਂ ਪਾਣੀ ਸਾਦਾ ਵਾਸ਼ ਕਰ, ਤੁਹਾਡੇ ਲੈਣਾ 'ਚ ਹਰ ਚੀਜ਼ ਖਤਮ ਹੋ। ਕਿਉਂਕਿ ਦੌਰਾਨ ਮੈਂ ਕਿ ਨਾ ਵੇਖਿਆ ਜਨਾਬ ਬਾਇਓਫਿਲ ਜਨਾਬ ਲਈ ਬਾਇਓਫਿਲ ਵਿੱਚ ਖੜੀ ਹੈ, ਤੁਹਾਡੀ ਬਾਇਓਫਿਲ ਪਹਿਲੇ ਹਾਈਡਰੋਜਨ ਨਾਲ ਕਾਫੀ ਸਾਰੀ ਉੱਤਰ ਵੈਸੀ, ਤਕਰੀਬਨ 90% ਹਾਈਡਰੋਜਨ ਨਾਲ ਉੱਤਰ ਵੈਸੀ। ਉਸ ਤੋਂ ਬਾਅਦ ਜਿਹੜਾ ਤੁਹਾਡੀ ਬਾਇਓਫਿਲ ਰਹਿ ਜਾ, ਉਸ ਤੋਂ ਬਾਅਦ ਤੁਸੀਂ ਬਲੀਚ ਵੀ ਯੂਜ਼ ਕਰੋ, ਉਸ ਤੋਂ ਬਾਅਦ ਤੁਸੀਂ ਮੁਖਤਲਿਫ ਕੰਪਨੀਆਂ ਦੇ ਸ਼ੋਰ ਕਲੀਨਰ ਹੈ, ਬਲੈਕ ਕਲੀਨਰ ਹੈ, ਸਾਰੇ ਮੁਖਤਲਿਫ ਚੀਜ਼ਾਂ ਹਨ, ਕਈ ਵੀ ਯੂਜ਼ ਕਰਕੇ ਉਸ ਤੋਂ ਬਾਅਦ ਤੁਸੀਂ ਡਿਸਇਨਫੈਕਸ਼ਨ ਲਾਜ਼ਮੀ ਲਾਈਨਾਂ 'ਚ ਗੁਜ਼ਾਰੋ, ਜਿਹੜਾ ਤੁਸੀਂ ਕਿਸੇ ਦਿਨ ਪਿਲਾ ਸਕਦੇ ਹੋ ਡਿਸਇਨਫੈਕਸ਼ਨ, ਹੋਰ ਕੋਈ ਵੀ ਨਹੀਂ। ਅਤੇ ਫਿਰ ਤੁਸੀਂ ਵੇਖਣਾ ਇਨਸ਼ਾਅੱਲਾ ਤੁਹਾਡਾ ਬੁਰਾ ਵੀ ਸੁੱਕਾ ਰਿਹਾ ਸੀ, ਤੁਹਾਡਾ ਐਂਟੀਬਾਇਟਿਕ ਵੀ ਰਿਜ਼ਲਟ 'ਤੇ ਸੀ, ਤੁਹਾਡੀ ਵੈਕਸੀਨ ਵੀ ਤੁਹਾਨੂੰ ਰਿਜ਼ਲਟ 'ਤੇ ਸੀ, ਤੁਹਾਡਾ ਬੁਰਾ ਹੀ ਗਿੱਲਾ ਨਾ ਸੀ, ਬਾਇਓਫਿਲ ਲੈਣਾ ਨਾ ਸੀ, ਤੁਹਾਨੂੰ ਜਨਾਬ ਲਈ 99% ਰਿਜ਼ਲਟ ਲੱਭੀ ਇਸ ਚੀਜ਼ ਦਾ, ਇਹ ਮੇਰਾ ਦਾਅਵਾ ਹੈ, ਮੇਰਾ ਗਰੰਟੀ ਨਾਲ। ਇਸ ਚੀਜ਼ 'ਤੇ ਬਹੁਤ ਜ਼ਿਆਦਾ ਗੌਰ ਕੀਤਾ ਕਰੋ ਯਾਰ, ਬਹੁਤ ਜ਼ਿਆਦਾ ਫਾਰਮਰ ਜਿਹੜੇ ਨੇ ਇਸ ਚੀਜ਼ 'ਤੇ ਜ਼ੋਰ ਨਹੀਂ ਕਰਦੇ। ਪਾਣੀ ਦਾ PH ਲੈਵਲ ਚੈੱਕ ਕਰਾ ਲਓ ਯਾਰ, ਕਾਫੀ ਸਾਰੇ ਜਿਹੜੀਆਂ ਨਾ ਸਵਾਲਾਂ ਜਵਾਬ
मैं तुम अपने चूजे की एक एक चीज़ चेक करना, मैं विजिट चेक करना, सब कुछ मैं तुम चेक करना, मैं चेक किया करो चूजे ने इस तरह चक्कर लाया करो, इस तरह लाया करो। तो इस वास्ते जरूरी नहीं होता कि मैं थोन बार बार चीज़ दसते रहिए यार, जरूरी है इस वास्ते मेरा काम है थोन दसना, समझौता कराना। अगर साड़ी वीडियो अच्छी लगे तो लाइक